ਜੋ ਵੀ ਸਰਕਾਰਾਂ ਕਰ ਰਹੀਆਂ ਬਹੁਤ ਜ਼ਿਆਦਾ ਗਲਤ ਕਰ ਰਹੀਆਂ, ਇਹ ਠੀਕ ਨਹੀਂ ਹੈ। ਇਹ ਜਿਹੜੇ ਇੰਨੇ ਉਹਦੇ ਗੋਲੇ ਸੁੱਟੀ ਜਾਂਦੇ ਆ, ਉੱਥੇ ਪਬਲਿਕ ਹੈ ਨਾ, ਠੀਕ ਹੈ, ਉਹ ਅੰਨਦਾਤਾ, ਉਹਨਾਂ ਦਾ ਸਮਰਥਕ ਸਾਡੇ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ ਵੀ ਉਹਨਾਂ ਕਰਕੇ ਹੀ ਹੈ ਨਾ। ਲੱਗਦਾ ਹੈ ਕਿ ਸਰਕਾਰ ਨੂੰ ਜਿਹੜੇ ਕਿਸਾਨਾਂ ਦੀ ਜਿਹੜੀ ਮੰਗ ਆ ਉਹ ਪੂਰੀ ਕਰ ਦੇਣੀ ਚਾਹੀਦੀ, ਪੂਰੀ ਕਰਨੀ ਚਾਹੀਦੀ ਹੈ, ਬਿਲਕੁਲ ਪੂਰੀ ਕਰਨੀ ਚਾਹੀਦੀ ਹੈ। ਕਿਸਾਨਾਂ ਨਾਲ ਨਜਾਇਜ਼ ਨਹੀਂ ਉਹਨਾਂ ਨੂੰ ਕਰਨੀ ਚਾਹੀਦੀ ਹੈ। ਕਿਸਾਨ ਬਹੁਤ ਸਹੀ ਹੈ ਜੀ, ਪਿਛਲੇ 2 ਸਾਲ ਪਹਿਲਾਂ ਇਹਨਾਂ ਨਾਲ ਕੰਪਰੋਮਾਈਜ਼ ਇੰਨਾ ਕੀਤਾ, ਉਹ ਆਪਣੇ ਝੂਠੇ ਲਾਰਿਆਂ ਨੂੰ ਵੀ ਮੁੱਕਰ ਗਏ ਅਤੇ ਉਸ ਕਰਕੇ ਉਹਨਾਂ ਨੇ ਨਾਲ ਦੁਬਾਰਾ ਸੰਘਰਸ਼ ਕੀਤਾ। ਉਹਨਾਂ ਅੱਤਿਆਚਾਰ ਬਹੁਤ ਕਰ ਰਹੇ ਨੇ, ਬਹੁਤ ਜ਼ਿਆਦਾ ਕਰ ਰਹੇ ਨੇ। ਉਹ ਐਂ ਕਰ ਰਹੇ ਨੇ ਜਿੱਦਾਂ ਪਾਕਿਸਤਾਨ ਦੇ ਬੰਦੇ ਆਏ ਹੁੰਦੇ ਨੇ, ਭਾਜੀ ਆਏ ਹੁੰਦੇ ਨੇ, ਗੁੰਡੇ ਹੁੰਦੇ ਨੇ, ਮੋਬਾਈਲ ਹੁੰਦੇ ਨੇ। ਸਰਕਾਰ ਗਰੀਬਾਂ ਦਾ ਵੀ ਸੋਚੇ, ਉਹਨਾਂ ਨੂੰ ਰੋਟੀ ਦੇਵੇ, ਫਿਰ ਕਦੀਆਂ ਦੇ ਤਨਖਾਹਾਂ ਵਧਾਵਾਂ, ਕਦੀਆਂ ਜ਼ਮੀਨਾਂ ਵਧਾਵਾਂ, ਸਾਨੂੰ ਤਾਂ ਥੱਲੇ ਲਾਈ ਜਾਂਦੇ ਜੀ। ਦੇਖੋ ਜੀ, ਅਸੀਂ ਦਿਲਾਂ ਦੀ ਗਰਾਈਆਂ ਦੇ ਵਿੱਚੋਂ ਆਪਣੇ ਤਨ ਮਨ ਤੋਂ ਅਸੀਂ ਕਿਸਾਨ ਭਰਾਵਾਂ ਦੇ ਨਾਲ ਹੈ। ਕਈ ਲੋਕ ਹਜੇ ਖੇਤੀਬਾੜੀ ਦਾ ਕੰਮ ਕਰ ਰਹੇ ਹੈਗੇ ਆ, ਪ੍ਰੋਪਰ ਹਜੇ ਕਿਸਾਨ ਜਾਗੇ ਨਹੀਂ ਹੈਗੇ। ਜਿਸ ਵੇਲੇ ਪ੍ਰੋਪਰ ਕਿਸਾਨ ਜਾਗ ਗਏ ਉਸ ਵੇਲੇ ਸਰਕਾਰ ਨੂੰ ਝੁਕਣਾ ਪਊਗਾ। ਕਿਸਾਨਾਂ ਨੂੰ ਪੂਰਾ ਸਪੋਰਟ ਹੈ ਜੀ, ਬਾਕੀ ਇਹ ਹੈ ਕਿ ਆਮ ਬੰਦਾ ਪਰੇਸ਼ਾਨ ਨਾ ਹੋਵੇ। ਤੁਹਾਨੂੰ ਕਿੱਦਾਂ ਲੱਗ ਰਿਹਾ ਕਿ ਜਿਹੜਾ ਆਮ ਬੰਦਾ ਪਰੇਸ਼ਾਨ ਹੋ ਰਿਹਾ? ਆਮ ਬੰਦਾ ਦੇਖੋ ਜੀ, ਜਾਮ ਲੱਗਦੇ ਆ, ਟ੍ਰੈਫਿਕ ਰੋਕਦੇ ਆ, ਆਮ ਬੰਦਾ ਪਰੇਸ਼ਾਨ ਤਾਂ ਹੁੰਦਾ ਹੀ ਆ। ਕਿਸਾਨ ਦੇਖੋ ਇੱਕ ਅੰਨਦਾਤਾ, ਉਹਨੂੰ ਤਾਂ ਹਰ ਕੋਈ ਸਪੋਰਟ ਕਰੇਗਾ ਹੀ ਕਰੇਗਾ, ਠੀਕ ਹੈ ਨਾ। ਕਿਉਂਕਿ ਕਿਸਾਨਾਂ ਭਰਾਵਾਂ ਨੂੰ ਵੀ ਸਮਝਣਾ ਚਾਹੀਦਾ ਕਿ ਬਹਿ ਕੇ ਜੋ ਹੱਲ ਹੁੰਦਾ ਉਹ ਕਰ ਲੈ। ਸਮਰਥਨ ਦੇ ਅਸੀਂ ਕਰਾਂਗੇ ਕਿਸਾਨਾਂ ਅਤੇ ਨਾਲ ਸਰਕਾਰ ਨੂੰ ਇਹ ਵੀ ਅਪੀਲ ਕਰਾਂਗੇ ਕਿ ਜਿਹੜਾ ਇਹ ਮਾਹੌਲ ਹੈਗਾ, ਮਾਹੌਲ ਨੂੰ ਸੈੱਟ ਕੀਤਾ ਜਾਵੇ। ਕਿਉਂਕਿ ਇੱਕ ਵਾਰੀ ਅਗਰ ਜਿਹੜੀ ਮੰਗਾਂ ਪੂਰੀਆਂ ਹੋ ਜਾਂਦੀਆਂ ਨੇ, ਬਾਰ ਬਾਰ ਜਿਹੜਾ ਮਾਹੌਲ ਖਰਾਬ ਹੁੰਦਾ, ਪਬਲਿਕ ਬੜੀ ਪਰੇਸ਼ਾਨ ਹੁੰਦੀ ਹੈ। ਲੱਗਦਾ ਹੈ ਕਿ ਜਿਹੜੇ ਸਰਕਾਰ ਨੇ, ਸਰਕਾਰ ਨੂੰ ਉਹਨਾਂ ਦੀ ਕਿਸਾਨਾਂ ਦੀ ਜਿਹੜੀ ਮੰਗ ਆ ਪੂਰੀ ਦੀ ਪੂਰੀ ਜਿਹੜੀ ਸਵੀਕਾਰ ਕਰ ਲੈਣੀ ਚਾਹੀਦੀ ਹੈ, ਮੰਨ ਲੈਣੀ ਚਾਹੀਦੀ ਹੈ। ਮੰਨ ਤਾਂ ਲੈਣੀ ਚਾਹੀਦੀ, ਬਾਕੀ ਉਹ ਬਹੁਤ ਪਰੇਸ਼ਾਨ ਕਰ ਰਹੇ ਨੇ, ਉਹਦੇ ਬਾਰੇ ਬੜਾ ਸੰਘਰਸ਼ ਕਰਨਾ ਪੈਣਾ। ਕੁਛ ਵੇਲੇ ਸਾਡੇ ਬੰਦੇ ਉੱਥੇ ਹੋਸਪਿਟਲਾਂ 'ਚ ਦਾਖਲ ਨੇ, ਉਹਨਾਂ ਨੂੰ ਗੋਲੀਆਂ, ਉਹਨਾਂ ਪਲਾਸਟਰੀਆਂ ਮਾਰੀਆਂ, ਦੂਜੀਆਂ ਮਾਰੀਆਂ, ਉਹਦੇ ਬਾਰੇ ਮੈਨੂੰ ਪੂਰੀ ਜਾਣਕਾਰੀ ਨਹੀਂ। ਬਹੁਤ ਬੁਰੀਆਂ 60-75 ਬੰਦੇ ਨੂੰ ਜ਼ਿਆਦਾ ਉੱਤੇ ਦਾਖਲ ਹੋਏ ਹੋਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਲੋਕਾਂ ਨਾਲ ਗੱਲ ਕਰਾਂਗੇ ਕਿ ਕਿਸਾਨਾਂ ਵੱਲ ਕਿੰਨੇ ਕੁ ਜ਼ਿਆਦਾ ਉਹਨਾਂ ਨੂੰ ਸਪੋਰਟ ਕਰ ਰਹੇ, ਨਾਲ ਦੀ ਨਾਲ ਆਪਾਂ ਗੱਲ ਕਰਾਂਗੇ ਕਿ ਸਰਕਾਰ ਨੂੰ ਕਿੰਨੇ ਕੁ ਜ਼ਿਆਦਾ ਸਪੋਰਟ ਕਰੇ। ਇਸ ਵਿੱਚ ਜਿਹੜੇ ਲੋਕਾਂ ਨਾਲ ਗੱਲ ਕਰਦੇ ਤੇ ਪੁੱਛਦੇ ਆ, ਬੇਬੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੈ ਜੀ। ਅੱਛਾ, ਜੇ ਤੁਹਾਨੂੰ ਪਤਾ ਹੀ ਹੈ ਕਿ ਕੀ ਕੁਛ ਚੱਲ ਰਿਹਾ, ਤੁਸੀਂ ਕਿਸਾਨਾਂ ਦੇ ਸਮਰਥਕ ਦੇ ਵਿੱਚ ਹੋ? ਅਸੀਂ ਕਿਸਾਨਾਂ ਦੇ ਸਮਰਥਕ 'ਚ ਹੀ ਹੈ। ਜੋ ਵੀ ਸਰਕਾਰਾਂ ਕਰ ਰਹੀਆਂ ਬਹੁਤ ਜ਼ਿਆਦਾ ਗਲਤ ਕਰ ਰਹੀਆਂ, ਇਹ ਠੀਕ ਨਹੀਂ ਹੈ। ਇਹ ਜਿਹੜੇ ਇੰਨੇ ਉਹਦੇ ਗੋਲੇ ਸੁੱਟੀ ਜਾਂਦੇ ਆ, ਉੱਥੇ ਪਬਲਿਕ ਹੈ ਨਾ, ਠੀਕ ਹੈ, ਉਹ ਅੰਨਦਾਤਾ, ਉਹਨਾਂ ਦਾ ਸਮਰਥਕ ਸਾਡੇ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ ਵੀ ਉਹਨਾਂ ਕਰਕੇ ਹੀ ਹੈ ਨਾ, ਠੀਕ ਹੈ ਨਾ। ਅਤੇ ਬਹੁਤ ਜ਼ਿਆਦਾ ਸਰਕਾਰਾਂ ਜੋ ਵੀ ਕਰਦੀਆਂ ਪਈਆਂ ਬਹੁਤ ਜ਼ਿਆਦਾ ਗਲਤ ਕਰਦੀਆਂ ਪਈਆਂ। ਲੱਗਦਾ ਹੈ ਕਿ ਸਰਕਾਰ ਨੂੰ ਜਿਹੜੇ ਕਿਸਾਨਾਂ ਦੀ ਜਿਹੜੀ ਮੰਗ ਆ ਉਹ ਪੂਰੀ ਕਰ ਦੇਣੀ ਚਾਹੀਦੀ, ਪੂਰੀ ਕਰਨੀ ਚਾਹੀਦੀ ਹੈ, ਬਿਲਕੁਲ ਪੂਰੀ ਕਰਨੀ ਚਾਹੀਦੀ ਹੈ। ਕਿਸਾਨਾਂ ਨਾਲ ਨਜਾਇਜ਼ ਨਹੀਂ ਉਹਨਾਂ ਨੂੰ ਕਰਨੀ ਚਾਹੀਦੀ ਹੈ। ਸੋ ਅਸੀਂ ਹੋਰ ਲੋਕਾਂ ਨਾਲ ਵੀ ਗੱਲ ਕਰਾਂਗੇ। ਭਾਜੀ, ਤੁਸੀਂ ਕਿਸਾਨਾਂ ਦੇ ਸਮਰਥਕ ਵਿੱਚ ਹੋ? ਹਾਂਜੀ ਹਾਂਜੀ। ਕਿੰਨੇ ਕੁ ਜ਼ਿਆਦਾ ਸਪੋਰਟ ਕਰ ਰਹੇ ਹੋ, ਕਿੰਨੇ ਕੁ ਜ਼ਿਆਦਾ ਤੁਹਾਨੂੰ ਲੱਗਦਾ ਕਿਸਾਨ ਸਹੀ ਹੈ? ਦੇਖੋ ਜੀ, ਅਸੀਂ ਦਿਲਾਂ ਦੀ ਗਰਾਈਆਂ ਦੇ ਵਿੱਚੋਂ ਆਪਣੇ ਤਨ ਮਨ ਤੋਂ ਅਸੀਂ ਕਿਸਾਨ ਭਰਾਵਾਂ ਦੇ ਨਾਲ ਹੈ ਜੀ। ਔਰ ਜੋ ਵੀ ਮੋਦੀ ਸਾਹਿਬ ਕਰ ਰਹੇ ਹੈਗੇ, ਜਿਹੜੇ ਆਸੂ ਗੈਸ ਦੇ ਗੋਲੇ ਸੁੱਟ ਰਹੇ ਹੈਗੇ ਆ, ਕਿਸਾਨ ਵਿਚਾਰੇ ਆਪਣਾ ਸਾਰਾ ਕੰਮ ਕਾਰ ਛੱਡ ਗਏ। ਬਾਕੀ ਹੋਰ ਕਿਸਾਨਾਂ ਦੇ ਵਿੱਚ ਵੀ ਇਹ ਚੀਜ਼ ਜਾਗਰੂਕ ਹੋਣੀ ਚਾਹੀਦੀ ਹੈ ਵੀ ਉਹਨਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ। ਕਈ ਲੋਕ ਹਜੇ ਖੇਤੀਬਾੜੀ ਦਾ ਕੰਮ ਕਰ ਰਹੇ ਹੈਗੇ ਆ, ਪ੍ਰੋਪਰ ਹਜੇ ਕਿਸਾਨ ਜਾਗੇ ਨਹੀਂ ਹੈਗੇ। ਜਿਸ ਵੇਲੇ ਪ੍ਰੋਪਰ ਕਿਸਾਨ ਜਾਗ ਗਏ ਉਸ ਵੇਲੇ ਸਰਕਾਰ ਨੂੰ ਝੁਕਣਾ ਪਊਗਾ। ਲੱਗਦਾ ਕਿ ਉਹ ਫਤਿਹ ਕਰਕੇ ਹੀ ਆਣਗੇ ਜੇ ਕਿਸਾਨ ਗਏ ਆ? ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਸਰ, ਕਿੰਨੇ ਕੁ ਸਪੋਰਟ ਕਰ ਰਹੇ ਹੋ ਕਿਸਾਨਾਂ ਨੂੰ? ਕਿਸਾਨਾਂ ਨੂੰ ਪੂਰਾ ਸਪੋਰਟ ਹੈ ਜੀ, ਬਾਕੀ ਇਹ ਹੈ ਕਿ ਆਮ ਬੰਦਾ ਪਰੇਸ਼ਾਨ ਨਾ ਹੋਵੇ। ਕਿਸਾਨਾਂ ਨੂੰ ਆਪਣੀ ਗੱਲ ਰੱਖਣੀ ਚਾਹੀਦੀ, ਸੁਣਨੀ ਵੀ ਚਾਹੀਦੀ ਹੈ ਕਿਸਾਨਾਂ ਨੂੰ,
ਤੇ ਕਿਸਾਨਾਂ ਦੀ ਵੀ ਸੁਣਨੀ ਚਾਹੀਦੀ, ਆਪਣੀ ਵੀ ਸੁਣਨੀ ਚਾਹੀਦੀ। ਤੁਹਾਨੂੰ ਕਿੱਦਾਂ ਲੱਗ ਰਿਹਾ ਕਿ ਜਿਹੜਾ ਆਮ ਬੰਦਾ ਪਰੇਸ਼ਾਨ ਹੋ ਰਿਹਾ? ਆਮ ਬੰਦਾ ਦੇਖੋ ਜਿਵੇਂ ਜਾਮ ਲੱਗਦੇ ਆ, ਟ੍ਰੈਫਿਕ ਰੋਕਦੇ ਆ, ਆਮ ਬੰਦਾ ਪਰੇਸ਼ਾਨ ਤਾਂ ਹੁੰਦਾ ਹੀ ਆ ਨਾ। ਠੀਕ ਹੈ ਨਾ। ਤੁਸੀਂ ਕਿਹਨੂੰ ਸਪੋਰਟ ਕਰ ਰਹੇ ਹੋ, ਕਿਸਾਨ ਨੂੰ ਕਿ ਸਰਕਾਰ ਨੂੰ? ਕਿਸਾਨ ਦੇਖੋ ਇੱਕ ਅੰਨਦਾਤਾ, ਉਹਨੂੰ ਤਾਂ ਹਰ ਕੋਈ ਸਪੋਰਟ ਕਰੇਗਾ ਹੀ ਕਰੇਗਾ। ਠੀਕ ਹੈ ਨਾ। ਕਿਉਂਕਿ ਕਿਸਾਨਾਂ ਭਰਾਵਾਂ ਨੂੰ ਵੀ ਸਮਝਣਾ ਚਾਹੀਦਾ ਕਿ ਬਹਿ ਕੇ ਜੋ ਹੱਲ ਹੁੰਦਾ ਉਹ ਕਰ ਲੈਣ, ਵਧੀਆ ਹੁੰਦਾ। ਪਰ ਉਹਨਾਂ ਨੇ ਮੀਟਿੰਗ ਕੀਤੀ ਗਈ ਸੀਗੀ ਜਿਹਦਾ ਸਿੱਟਾ ਹਜੇ ਤੱਕ ਕੁਛ ਨਹੀਂ ਨਿਕਲਿਆ। ਦੇਖੋ ਜੀ, ਸਰਕਾਰ ਨਾਲ ਬੈਠ ਕੇ ਹੀ ਹੱਲ ਹੋਣਾ ਇਹਦਾ। ਜੇ ਕਹੋਗੇ ਇੱਕ ਪਾਸੇ ਦਾ ਨਹੀਂ ਹੋਣਾ, ਸਰਕਾਰ ਨਾਲ ਬਹਿ ਕੇ ਜਿੱਦਾਂ ਵੀ ਆ ਮਸਲਿਆਂ ਦਾ ਹੱਲ ਹੁੰਦਾ, ਇੱਦਾਂ ਦਾ ਹੱਲ ਹੁੰਦਾ ਨਹੀਂ ਗਾ। ਜੋ ਬਾਤਚੀਤ ਨਾਲ ਹੱਲ ਹੁੰਦਾ ਉਹ ਬਾਤਚੀਤ ਨਾਲ ਹੀ ਹੁੰਦਾ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿਸਾਨਾਂ ਦੇ ਸਮਰਥਕ ਵਿੱਚ ਹੋ ਤੁਸੀਂ, ਤੁਹਾਨੂੰ ਪਤਾ? ਹਾਂਜੀ ਬਿਲਕੁਲ, ਕਿਸਾਨ ਸਮਰਥਕ ਵਿੱਚ ਹਾਂਗੇ। ਮੋਦੀ ਸਰਕਾਰ ਨੂੰ ਜਿਹੜੇ 3 ਖਾਸ ਕਾਨੂੰਨ ਮੰਨ ਲੈਣੇ ਨੇ, ਉਹ ਸਰਕਾਰ ਕਿਸਾਨਾਂ ਦੀ ਮਤਲਬ ਭਲਾਈ ਵਾਸਤੇ ਅੱਛਾ ਹੈਗਾ, ਔਰ ਦੇਸ਼ ਵਾਸਤੇ ਵੀ ਅੱਛਾ ਹੈਗਾ ਜੀ। ਤੁਸੀਂ ਕੀ ਕਹਿਣਾ ਚਾਹੋਗੇ ਸਮਰਥਨ ਦੇ? ਅਸੀਂ ਕਰਾਂਗੇ ਕਿਸਾਨਾਂ ਅਤੇ ਨਾਲ ਸਰਕਾਰ ਨੂੰ ਇਹ ਵੀ ਅਪੀਲ ਕਰਾਂਗੇ ਕਿ ਜਿਹੜਾ ਇਹ ਮਾਹੌਲ ਹੈਗਾ, ਮਾਹੌਲ ਨੂੰ ਸੈੱਟ ਕੀਤਾ ਜਾਵੇ। ਕਿਉਂਕਿ ਇੱਕ ਵਾਰੀ ਅਗਰ ਜਿਹੜੀ ਮੰਗਾਂ ਪੂਰੀਆਂ ਹੋ ਜਾਂਦੀਆਂ ਨੇ, ਬਾਰ ਬਾਰ ਜਿਹੜਾ ਮਾਹੌਲ ਖਰਾਬ ਹੁੰਦਾ, ਪਬਲਿਕ ਬੜੀ ਪਰੇਸ਼ਾਨ ਹੁੰਦੀ ਹੈ। ਇਹ ਜਿਹੜਾ ਬੈਠ ਕੇ ਇੱਕ ਵਾਰੀ ਮੀਟਿੰਗ ਕਰਕੇ ਜਿਹੜਾ ਵੀ ਫੈਸਲਾ ਹੈਗਾ ਅੱਛੇ ਤਰੀਕੇ ਨਾਲ ਲਿੱਤਾ ਜਾਵੇ। ਕਿਉਂਕਿ ਸਰਕਾਰ ਨੇ ਜਿਹੜਾ ਫੈਸਲਾ ਹੈ ਨਹੀਂ ਜਲਦੀ ਤੋਂ ਜਲਦੀ ਸੁਣਾਇਆ ਗਿਆ, ਤਾਂ ਅਗਲਾ ਕਦਮ ਕੀ ਰਹੂਗਾ? ਕੀ ਤੁਸੀਂ ਕਿਸਾਨਾਂ ਦੇ ਨਾਲ ਫਿਰ ਵੀ ਖੜੋਗੇ? ਜੀ, ਅਸੀਂ ਤਾਂ ਖੜੇ ਹੋਵਾਂਗੇ ਕਿਸਾਨਾਂ ਦੇ ਨਾਲ। ਬਾਕੀ ਅਸੀਂ ਸਰਕਾਰ ਕੋਲ ਇਹ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ, ਮਤਲਬ ਜਿੱਥੇ ਤੱਕ ਕੋਸ਼ਿਸ਼ ਹੋਵੇ, ਜਿਹੜੇ ਕਾਨੂੰਨ ਉਹਨਾਂ ਨੂੰ ਸਰਕਾਰ ਨੂੰ ਅੱਛੇ ਲੱਗਦੇ ਨੇ ਉਹ ਪਾਸ ਕਰਕੇ, ਅਤੇ ਆਪਣਾ ਵੱਡੇ ਵੱਡੇ ਅਰਥ ਸ਼ਾਸਤਰੀ ਬਿਠਾਉਣ ਅਤੇ ਕਾਨੂੰਨ ਆਪਣਾ ਪਾਸ ਕਰਕੇ, ਅਤੇ ਕਿਸਾਨਾਂ ਜਿਹੜੇ ਬੈਠੇ ਨੇ ਰੋਜ਼ ਪਬਲਿਕ ਪਰੇਸ਼ਾਨ ਹੋ ਰਹੀ ਹੈ ਮਾਲ ਦੀ ਆਵਾਜਾਈ, ਅਤੇ ਜਿਹੜੇ ਬੱਚੇ ਹੈਗੇ ਨੇ, ਸਕੂਲੀ ਬੱਚੇ ਹੈਗੇ ਨੇ ਜਾਂ ਹੋਰ ਹੈਗੇ ਨੇ, ਉਹ ਵੀ ਬੜੇ ਪਰੇਸ਼ਾਨ ਹੈਗੇ ਨੇ, ਅਤੇ ਜਿਹੜੇ ਮਰੀਜ਼ਾਂ ਦੀ ਐਂਬੂਲੈਂਸ ਵਗੈਰਾ ਉਹ ਫਸ ਜਾਂਦੀਆਂ ਨੇ, ਅਤੇ ਸਰਕਾਰ ਨੂੰ ਚਾਹੀਦਾ ਇਹਦਾ ਕੋਈ ਨਾ ਕੋਈ ਹੱਲ ਫਟਾਫਟ ਕੱਢੇ ਜੀ। ਤੁਹਾਨੂੰ ਕਿੰਨੇ ਕੁ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ? ਪਰੇਸ਼ਾਨੀ ਤਾਂ ਹੁੰਦੀ ਹੀ ਹੁੰਦੀ ਹੈ ਜੀ। ਜਿੱਦਾਂ ਹੁਣ ਅਗਰ ਅਸੀਂ ਕਿਤੇ ਜਾਣਾ ਹੋਏ ਅਤੇ ਟ੍ਰੇਨਾਂ ਨਹੀਂ ਹੈਗੀਆਂ, ਟ੍ਰੇਨਾਂ ਰਸਤੇ 'ਚ ਰੁਕ ਜਾਂਦੀਆਂ ਨੇ, ਅਗਰ ਘਰੋਂ ਬਾਹਰ ਹੀ ਨਹੀਂ ਨਿਕਲ ਸਕਦੇ, ਅਗਰ ਸਾਨੂੰ ਕਿਤੇ ਐਮਰਜੈਂਸੀ ਜਾਣਾ ਪੈ ਜੇ। ਸਾਡੇ ਅੱਜ ਕਈ ਰਿਸ਼ਤੇਦਾਰ ਦਿੱਲੀ ਜਾਂਦੇ ਨੇ, ਪਿਛਲੇ ਵਾਰੀ ਵੀ ਅਸੀਂ ਜਾਣਾ ਸੀ ਅਤੇ ਬੜੀ ਮੁਸ਼ਕਿਲ ਨਾਲ ਅਸੀਂ ਪਹੁੰਚੇ ਹੈਗੇ ਸੀ, ਅਤੇ ਕੋਈ ਐਮਰਜੈਂਸੀ ਕੇਸ ਹੁੰਦਾ ਅਸੀਂ ਪਹੁੰਚ ਨਹੀਂ ਸਕਦੇ ਦਿੱਲੀ, ਬਹੁਤ ਪ੍ਰੋਬਲਮ ਆਉਂਦੀ ਹੈ, ਕੋਈ ਟ੍ਰੇਨ ਨਹੀਂ ਮਿਲਦੀ, ਕੋਈ ਕੁਛ ਨਹੀਂ ਮਿਲਦਾ, ਕੋਈ ਬੱਸ ਨਹੀਂ ਚੱਲਦੀ ਹੈਗੀ। ਤੁਹਾਨੂੰ ਲੱਗਦਾ ਹੈ ਕਿ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਬਾਰਡਰ 'ਤੇ ਹਟ ਜਾਣਾ ਚਾਹੀਦਾ ਹੈ? ਦੇਖੋ ਜੀ, ਕਿਸਾਨ ਜਥੇਬੰਦੀਆਂ ਨੂੰ ਥੋੜ੍ਹਾ ਚਾਹੀਦਾ ਹੈ ਕਿ ਆਪਣਾ ਜਿਹੜਾ ਅੰਦੋਲਨ ਹੈ ਠੀਕ ਠਾਕ ਢੰਗ ਨਾਲ ਕਰਨ, ਲੇਕਿਨ ਜੇ ਸਰਕਾਰ ਅਗਰ ਉਹਨਾਂ ਨੂੰ ਅਗਰ ਜਗ੍ਹਾ ਦੇ ਦੇ ਸਾਈਡ 'ਤੇ ਬੈਠ ਕੇ ਆਪਣਾ ਅੰਦੋਲਨ ਕਰਨ, ਤਾਂ ਸਭ ਤੋਂ ਬੈਟਰ ਰਹੇਗਾ ਜੀ। ਤਾਂ ਆਪਾਂ ਹੋਰ ਵੀ ਗੱਲ ਕਰਾਂਗੇ। ਬੇਬੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬੇਬੇ, ਕਿਸਾਨ ਦੇ ਸਮਰਥਕ ਵਿੱਚ ਹੋ ਤੁਸੀਂ? ਹਾਂਜੀ, ਕਿਸਾਨਾਂ ਮਗਰ ਹੀ ਹਾਂ। ਅੱਛਾ, ਹਾਂਜੀ। ਕਿੱਦਾਂ ਲੱਗਦਾ ਜਦੋਂ ਕਿਸਾਨਾਂ 'ਤੇ ਇੰਨਾ ਅਤਿਆਚਾਰ ਹੁੰਦਾ ਹੈ, ਜੇ ਗੋਲੇ ਛੁੱਟੇ ਜਾ ਰਹੇ ਨੇ ਗੈਸ ਦੇ, ਕਿੱਦਾਂ ਲੱਗਦਾ? ਮਾੜਾ ਕੰਮ ਕਰਦੇ ਆ ਨਾ ਸਰਕਾਰ। ਆਹੋ, ਸਰਕਾਰ ਗਰੀਬਾਂ ਦਾ ਵੀ ਸੋਚੇ, ਉਹਨਾਂ ਨੂੰ ਰੋਟੀ ਦੇਵੇ, ਫਿਰ ਕਦੀਆਂ ਤਾਂ ਤਨਖਾਹਾਂ ਵਧਾਵਾਂ, ਕਦੀਆਂ ਜ਼ਮੀਨਾਂ ਵਧਾਵਾਂ, ਸਾਨੂੰ ਤਾਂ ਥੱਲੇ ਲਾਈ ਜਾਂਦੇ ਜੀ। ਸਰਕਾਰ ਕਾਹਦੀ? ਉਹ ਸਰਕਾਰ ਨਹੀਂ, ਉਹ ਸਰਕਾਰ ਨਹੀਂ ਹੈ। ਲੱਗਦਾ ਸਰਕਾਰ ਜਿਹੜੀ ਹੈ ਮੰਗ ਪੂਰੀ ਕਰਨੀ ਚਾਹੀਦੀ ਸਰਕਾਰ। ਸਰਕਾਰ ਦੀ ਮੰਗ ਪੂਰੀ ਕਰੋ। ਕੀ ਕਹਿ ਰਹੇ ਸੀਗੇ ਮੋਦੀ? ਮੋਦੀ ਥੱਲੇ ਲਾਉਂਦੇ ਆ ਸਾਰਿਆਂ ਨੂੰ। ਅੱਛਾ, ਹਾਂ, ਕਿਉਂ ਲੱਗਦਾ ਕਿ ਥੱਲੇ ਲਾਉਂਦੇ ਨੇ? ਗਰੀਬਾਂ ਦੇ ਵਾਸਤੇ, ਹਾਂ, ਗਰੀਬਾਂ ਨੂੰ ਨਹੀਂ ਨਾ ਤਾਂ ਹੋਣ ਦਿੰਦੇ। ਅੰਕਲ ਜੀ, ਕਿੰਨਾ ਕੁ ਜ਼ਿਆਦਾ ਕਿਸਾਨਾਂ ਨੂੰ ਸਪੋਰਟ ਕਰ ਰਹੇ ਹੋ? ਬਹੁਤ ਜ਼ਿਆਦਾ ਕਰ ਰਹੇ ਹਾਂ, ਕਿਸਾਨ ਵੱਲੋਂ, ਕਿਸਾਨਾਂ ਵੱਲੋਂ ਕਿ ਸਰਕਾਰ ਵੱਲੋਂ। ਤੁਹਾਨੂੰ ਕੀ ਲੱਗਦਾ ਕੌਣ ਸਹੀ ਹੈ ਦੋਨਾਂ 'ਚ? ਦੇਖੋ, ਹਜੇ ਤਾਂ ਕੋਈ ਪਤਾ ਨਹੀਂ ਲੱਗ ਕਹਿ ਸਕਦੇ ਜੀ। ਕਿਹੜੀਆਂ
ਬਾਜੀ ਮੈਂ ਪੈਨਸ਼ਨ ਹੈਗੀ ਕਹਿੰਦੇ 60 ਸਾਲ ਤੋਂ ਉੱਪਰ ਦੇਣੀ ਚਾਹੀਦੀ ਹੈ, ਇਹ ਤਾਂ ਜਾਇਜ਼ ਨਜਾਇਜ਼ ਹੀ ਹੋ ਗਈ ਨਾ ਇਹ, ਇੱਕਦਮ ਫਿਰ ਸਰਕਾਰ ਵੀ ਨੀਚੇ ਕਿੱਥੇ ਜਾਏਗੀ, ਕੀ ਕਿਹਨੂੰ ਕਿਹਨੂੰ ਕਰੇਗੀ, ਇਹ ਤਾਂ ਸਾਰੇ ਮੰਗਣ ਲੱਗ ਜਾਣਗੇ ਫਿਰ ਤਾਂ। ਸਰ ਕਿਹਨੂੰ ਤੁਸੀਂ ਸਪੋਰਟ ਕਰ ਰਹੇ ਹੋ, ਕਿਸਾਨ ਨੂੰ ਜਾਂ ਸਰਕਾਰ ਨੂੰ? ਕਿਸਾਨਾਂ ਨੂੰ ਹੀ, ਕਿਸਾਨਾਂ ਨੂੰ ਜੀ। ਦੋਨਾਂ 'ਚ ਕਿਹੜੀ ਲੱਗਦੀ ਹੈ ਕਿ ਹਾਂ ਉਹ ਸਹੀ ਹੈ ਅਤੇ ਉਹ ਗਲਤ ਨੇ? ਕਿਸਾਨ ਬਹੁਤ ਸਹੀ ਹੈ ਜੀ, ਪਿਛਲੇ 2 ਸਾਲ ਪਹਿਲਾਂ ਇਹਨਾਂ ਨਾਲ ਕੰਪਰੋਮਾਈਜ਼ ਕਿੰਨਾ ਕੀਤਾ, ਉਹ ਆਪਣੇ ਝੂਠੇ ਲਾਰਿਆਂ ਨੂੰ ਵੀ ਮੁਕਰ ਗਏ ਅਤੇ ਉਸ ਕਰਕੇ ਉਹਨਾਂ ਨੇ ਨਾਲ ਦੁਬਾਰਾ ਸੰਘਰਸ਼ ਕੀਤਾ। ਉਹਨਾਂ ਅੱਤਿਆਚਾਰ ਬਹੁਤ ਕਰ ਰਹੇ ਨੇ, ਬਹੁਤ ਜ਼ਿਆਦਾ ਕਰ ਰਹੇ ਨੇ, ਉਹ ਐਂ ਕਰ ਰਹੇ ਨੇ ਜਿੱਦਾਂ ਪਾਕਿਸਤਾਨ ਤੋਂ ਬੰਦੇ ਆਏ ਹੁੰਦੇ ਨੇ, ਭੱਜ ਕੇ ਆਏ ਹੁੰਦੇ ਨੇ, ਗੁੰਡੇ ਹੁੰਦੇ ਨੇ, ਮੋਬਾਈਲ ਹੁੰਦੇ ਨੇ, ਉਹ ਕਿਸਾਨ ਨੇ ਆਪਣੇ ਅੰਨਦਾਤਾ ਨੇ ਸਾਰੇ, ਇਸ ਕਰਕੇ ਜੀ। ਅੱਛਾ, ਲੱਗਦਾ ਹੈ ਕਿ ਜਿਹੜੇ ਸਰਕਾਰ ਨੇ, ਸਰਕਾਰ ਨੂੰ ਉਹਨਾਂ ਦੀ ਕਿਸਾਨਾਂ ਦੀ ਜਿਹੜੀ ਮੰਗ ਆ ਪੂਰੀ ਦੀ ਪੂਰੀ ਜਿਹੜੀ ਸਵੀਕਾਰ ਕਰ ਲੈਣੀ ਚਾਹੀਦੀ ਹੈ, ਮੰਨ ਲੈਣੀ ਚਾਹੀਦੀ ਹੈ? ਮੰਨ ਤਾਂ ਲੈਣੀ ਚਾਹੀਦੀ ਹੈ, ਬਾਕੀ ਉਹ ਬਹੁਤ ਪਰੇਸ਼ਾਨ ਕਰ ਰਹੇ ਨੇ, ਉਹਦੇ ਬਾਰੇ ਬੜਾ ਸੰਘਰਸ਼ ਕਰਨਾ ਪੈਣਾ। ਕੁਛ ਵੇਲੇ ਸਾਡੇ ਬੰਦੇ ਉੱਤੇ ਹੋਸਪਿਟਲਾਂ 'ਚ ਦਾਖਲ ਨੇ, ਉਹਨਾਂ ਨੂੰ ਗੋਲੀਆਂ, ਉਹਨਾਂ ਪਲਾਸਟਰੀਆਂ ਮਾਰੀਆਂ, ਦੂਜੀਆਂ ਮਾਰੀਆਂ, ਉਹਦੇ ਬਾਰੇ ਮੈਨੂੰ ਪੂਰੀ ਜਾਣਕਾਰੀ ਨਹੀਂ। ਬਹੁਤ ਬੁਰੀਆਂ 60-70 ਬੰਦੇ ਬਜ਼ਾਰਾਂ ਉੱਤੇ ਦਾਖਲ ਹੋਏ ਹੋਏ ਨੇ, ਤੋ ਜਿੱਦਾਂ ਸਾਡੇ ਭਗਵੰਤ ਮਾਨ ਜੀ ਉਹਨਾਂ ਸਾਥ ਦੇ ਰਹੇ ਨੇ, ਅਸੀਂ ਭਗਵੰਤ ਮਾਨ ਜੀ ਨਾਲ ਸਾਥ ਦੇਣਾ ਨਾ, ਕਿਸਾਨਾਂ ਨਾਲ ਅਸੀਂ ਸਾਥ ਦੇਣਾ ਜੀ। ਬਸ ਹੋਰ ਦੱਸੋ ਕੀ ਕਹਿਣਾ ਚਾਹੋਗੇ ਗੌਰਮੈਂਟ ਨੂੰ? ਗੌਰਮੈਂਟ ਨੂੰ ਕਹੀ ਕਹਿਣਾ, ਬੀਜੇਪੀ ਨੂੰ, ਮੋਦੀ ਸਰਕਾਰ ਨੂੰ ਕਹਿਣਾ ਚਾਹ ਰਹੇ, ਨਾਲੇ ਮਾੜੇ ਮੋਟੇ ਜੋ ਵੀ ਕੰਪਰੋਮਾਈਜ਼ ਇਹਨਾਂ ਨਾਲ ਕਰੋ। ਤੀਸਰੀ ਮੀਟਿੰਗ ਕੱਲ੍ਹ ਹੋਈ ਹੈ, ਉਹਦਾ ਨਤੀਜਾ ਕੁਛ ਵੀ ਨਹੀਂ ਨਿਕਲਿਆ। ਹੁਣ ਚੌਥੀ ਮੀਟਿੰਗ ਐਤਵਾਰ ਦੀ ਉਹਨਾਂ ਰੱਖੀ ਹੈ ਸ਼ਾਮੀ, ਉਹਦੇ ਬਾਰੇ ਦੇਖੋ ਕੀ ਵਿਚਾਰ ਆਉਂਦੇ ਨੇ ਜੀ। ਸਵਾਲ ਹੋ ਜੀ, ਅਸੀਂ ਲੋਕਾਂ ਨਾਲ ਗੱਲ ਕਰ ਲਈਏ, ਤੁਸੀਂ ਕਿਹਨੂੰ ਜ਼ਿਆਦਾ ਸਮਰਥਕ ਦੇ ਵਿੱਚੋਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿਸਾਨ ਦੇ ਸਮਰਥਕ ਦੇ ਵਿੱਚੋਂ ਜਾਂ ਫਿਰ ਸਰਕਾਰ ਦੇ। ਅਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਅਤੇ ਦੇਖਦੇ ਰਹੋ ਸਿਟੀ ਹੈਡਲਾਈਨਸ। ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।